अस्सलामुअलैकुम सजनों ते बेलियो, उम्मीद करना के सारे दोस्त अहबाब अल्लाह पाक दे फजल ते करम दे नाल हैरियत नाल होंदे। अज दिन जी सोमवार दा ते इस टाइम सियालकोट दे नामवर मशहूर ते माशाल्लाह जी सब तो सस्ते व्यापारी मुहम्मद इमरान जट साहब दे डेरे ते मौजूद आ। ते माशाल्लाह जी जट साहब ने एक दफा फिर कहन ते मजबूर कीता है कि जट आ गया ते छा गया। माशाल्लाह जी भाई इमरान साहब मेहनत करके दोस्तों वास्ते एक दो तीन चार नहीं बल्कि 12 खूबसूरत मुनासिब कीमत जानवर लेके आए ने, जिन्हां च माशाल्लाह जी दो खांगड़ गावां भी मौजूद ने। कम से कम कीमत है जी 1,20,000, 1,20,000 तो लैके ते 3,15,000 दी रेंज तक जानवर ने। सारे जानवरों की तसली कराने ते इन्हां दा जिहड़ा प्यार मुहब्बत वाला जायज मुनासिब रेट है वह भी मालूम करने। सारे दोस्तों के गुजारिश है जी वीडियो नु मुकम्मल लाजमी वेखना है, कमेंट करके अपनी राय का इजहार भी करना है। भाई इमरान साहब तोहफिया के सामने आइयो जी। अस्सलाम वालेकुम। वालेकुम सलाम भाई फराज, की हाल है? ठीक हो जी? अल्लाह पाक दा बड़ा शुक्र दी ज्यादा बड़ा करम है। भाई इमरान तुसी सुनाओ ठीक हो? सब हैरियत है? हां जी शुक्र माला दी ज्यादा बड़ा सोने दा करम है। नहीं रीसा जट दियां, जट फिर छा गया है सिलसिलावार वीडियो वे हर सोमवार वाले दिन अच्छा शो करांदे हो। ऑलरेडी सारे दोस्त जनाब दे नाम तो जनाब दे काम तो वाकिफ ने, दोस्तों नु फिर अपना ते अपने डेरे दा भी मुकम्मल तारीफ करवा दियो। फराज साहब नु पहला सारे भरावां नु सलाम करने जनाब, और भाई फराज इंशाल्लाह अल्लाह दी मेहरबान सोना शौक करावांगे भरा वेखणगे। जिंदाबाद। तुसी जिला सियालकोट भाई फराज, मेन सियालकोट लारी जिहड़े तो 13-14 किलोमीटर अगे पिंड है करलूप, जे के भरा ने आना गुजरात है साइड नू ते वो सानू डल वाली स्टाप लगता है। ठीक है। जे के चमिंडे वालों बडियाने वालों आना तो उरे वाला चौंक स्टाप लगता है। और भाई फराज इंशाल्लाह अल्लाह दी मेहरबानी नाल पिछले हफ्ते वीडियो सवार पाई ही, 2 घंटे च माल सेल होया। क्या बात, वेखो ना मतलब नॉर्मल रेट मेहनत करके पिंडा च फिर तुर के माल लईए ना माशाल्लाह, ते इक डंगा ते यकीन करो 4-4, 5-5 वारी चाहिए मैं साडा तेल ही फूकिया जांदा है ना। जे सानू महंगी लभनी पिछू तो हां भरावां नू महंगी देनी, अगर जे पिछू माल पोला लभना तो अं रोजी पूरी जी रख के ना तो अं माल दे ते शौक रहा भरा दाने ने हीरे लियांदे ने हीरे ते हीरियां दा मुल कोई नहीं शौक दा मुल मुनासिब रेट होगा शौक रहा भरावां दा। जी बेहतर हो गया जी जट साहब। अस्सलाम वालेकुम भाई फराज जी। वालेकुम अस्सलाम। और सब सीधा ठीक ने? अल्लाह पाक दा बड़ा शुक्र भाई साहब। भरा जां बजुर्ग बंदे ने वेखना जिहड़े बाहर दे मुल्कां च ने जिहड़े आल वर्ल्ड पाकिस्तान विच ने सारे भरावां नू बजुर्गां नू वेखना। अस्सलाम वालेकुम जी। ते भाई फराज करा शौक भरावां नू ते वीर मेरा कि अज मेरे इदां ने चाहे ना तुहानू की दस्सिया पिछली वीडियो ते किश मेरे मालक का माल बंदे का की ख्याल बेशक इंतजाम ने तो बंदा कोई चीज़ नहीं वो शौक कराता पै तो भरावान ने सीओ को कराने पे की ख्याल तो सब इंज करके जायज मुल होगा पिछले तुम दस के जी गाइया 13-14 ना पैन भाव छुआया कि ना भाई फराज मजा नहीं आता। ऐलक दो गल् मेरिया भरावान या बजुर्गों नोट मेरिया रखा वीडियो रिकॉर्डिंग होंगी पी कि गल् भाई फराज कि माल सारे भरा वेचते हैं साढ़े तो चंगा वेचते हैं, लेकिन एक चीज़ का मेरा लाण होगा जरूर कि बहुते पैसे दे के तो बहुती शह सारे भरा ले लेंगे, बहुते पैसे दे के चंकी शह सारे भरा ले लेंगे, थोड़े पैसे दे के शह चंकी लैनी या शह बहुती लैनी, थोड़े पैसे दे के छुआके को लगेगी इंशाला मेरे अल्लाह ने चाहा ना। जिंदाबाद। अज कराओ शौक तो अज मेरे जानवर जरा इंशाला मेरे भरा जरूर कमेंट कर कि मैं रौला तो नहीं निरा पाता जे मेरा माल सुथरा है मुल के हिसाब न लाने मेरा मुल का दूसरी मुल जायज होगा जहाज नो दूसरा कि एक मेरा भरावान अर्ज वी सब तो वही रिक्वेस्ट भी है मेरे को चल के डेर दे ऑनलाइन माल ला भरा उ जाके पा दुद्ध की किलो डेढ़ दे भेजे कोई नहीं होता, लेकिन मैं पा दुद्ध की गल करना पा वध जे या घट जे उत्थे गया अगले के घर ये गल भरा या बजुर्ग जेन चु कट लैन के भाई एवं रौला पाते हैं क्यों कि एक अद्धे बंदे की वजह तो सारे बंदे ने अग बजद मैं गलत होवगा तो मेरी वजह दूजे ने भी अग बजना
ਕੀ ਖਿਆਲ ਹੈ? ਇੱਕ ਮੱਛੀ ਜਾਲ ਗੰਦਾ ਕਰਦੀ ਹੈ, ਚਾਹੇ ਮੈਂ ਵਾ ਚਾਹੇ ਕੋਈ, ਚਾਹੇ ਮੈਂ ਗਲਤ ਕਰਾਂਗਾ ਤੇ ਯਾਰ ਦੂਜਿਆਂ ਦੇ ਫਸਰ ਪੈਣਾ। ਮੈਂ ਅੱਲਾ ਬਾਜ਼ੀ ਜ਼ਾਰ ਕੋ ਡਰ ਕੇ ਇਹ ਕਹਿੰਦਾ ਵਾ ਕਿ ਮੇਰੇ ਭਰਾ ਮੇਰੀ ਗੱਲ ਨੋਟ ਰੱਖ ਲੜਪ ਕਿਹੜੀ ਭਾਈ ਫਿਰਾਜ, ਦੁੱਧ 10 ਕਿਲੋ ਹੋਵੇ ਤਾਂ ਦੱਸਣਾ 15, ਦੁੱਧ 7 ਕਿਲੋ ਹੋਵੇ ਤਾਂ ਦੱਸਣਾ 10, ਇਹ ਨਹੀਂ ਹੋਲਗਾ। ਦੁੱਧ 10 ਕਿਲੋ ਦੱਸਿਆ ਤਾਂ 9:30 ਹੋਏਗਾ ਜਾਂ 10:30 ਹੋਏਗਾ ਜਾਂ 15 ਦੇ ਸਾਲ 15:30 ਜਾਂ 15 ਹੋਏਗਾ। ਯਾਨੀ ਕੋਈ ਅੱਧਾ ਕਿਲੋ ਉੱਤੇ ਥੱਲੇ ਹੋ ਸਕਦਾ ਜੋ ਜਾਨਵਰ ਬੜੀ ਦੂਰ ਸਫ਼ਰ ਕਰਦਾ ਹੈ ਅਤੇ ਨਾਲੇ ਜਿਹੜੀ ਕੋਈ ਜਗ੍ਹਾ ਬਦਲਦੀ ਉਹਦੀ ਵਜ੍ਹਾ ਤੋਂ। ਸਾਡੀ ਸੇਵਾ ਦਰਮਿਆਨੀ ਹੈ, ਦੌੜ ਹੀ ਲੱਗੀ ਹੁੰਦੀ, ਮਾਲ ਇਕੱਠੇ ਕਰਨ ਦੀ ਟਾਈਮ ਸੇ ਟਹਿਲ ਸੇਵਾ ਕਰਨ ਦਾ ਟਾਈਮ ਹੀ ਨਹੀਂ। ਲੇਕਿਨ ਅੱਲਾ ਦਾ ਸ਼ੁਕਰ ਸਾਡੇ ਕੋਲ ਮਾਲ ਹੋ ਜੀ, ਲੋਕਾਂ ਨੇ ਭਰਾਵਾਂ ਜਿਹੜੇ ਖੜਦੇ ਨੇ ਵੱਧ ਜਾਂਦਾ ਕਿਲੋ ਦੋ, ਕਦੇ ਲਾਮਾ ਆਇਆ ਨਹੀਂ ਅੱਲਾ ਦਾ ਸ਼ੁਕਰ, 2-3 ਸਾਲ ਹੋ ਗਏ ਨੇ ਦਸੋ ਅੱਜ ਤੱਕ ਲਾਮੇ ਸਾਡੇ ਦੋ। ਸੋਹਣਾ ਸੋਹਣਾ ਮਾਸ਼ਾਅੱਲਾ ਜੀ ਕੰਮ ਤੇ ਕਰਾਓ ਸ਼ੌਂਕ ਭਰਾਵਾਂ ਤੇ, ਇੱਕ ਇੱਕ ਦਾਣੇ ਦਾ ਸ਼ੌਂਕ ਕਰਾਣਾ ਜੀ। 12 ਨੇ ਮਾਸ਼ਾਅੱਲਾ ਜੀ, 2 ਖਾਂਗੜ ਵੀ ਹੈ ਨੇ ਤੇ ਮਾਸ਼ਾਅੱਲਾ ਜੀ ਅਸਲੀ ਤੇ ਨਸਲੀ ਜਾਨਵਰ ਨੇ, ਰੇਟ ਵੀ ਦੋਸਤਾਂ ਵੇਖਣੇ ਨੇ। ਇੱਕ ਛੋਟੀ ਜੀ ਗੱਲ ਜੀ ਭਾਈ ਇਮਰਾਨ, ਇੱਕ ਘੰਟੇ ਦਾ ਵੀ ਟਾਈਮ ਹੁੰਦਾ ਨਾ ਬੰਦੇ ਲੋਹਾੜ ਦੇ ਮਾਲ ਨੂੰ ਜੀ ਜੀ, ਰਾਤੀ 6 ਵੀ ਚਵਾਈ ਕੀਤੀ ਹੈ, ਠੀਕ ਟਾਈਮ ਵੇਖ ਲਓ ਕੀ ਹੋਇਆ। ਠੀਕ ਹੈ, ਇਹ ਕੋਈ 2 ਘੰਟਾ ਉੱਤੇ ਟਾਈਮ ਹੋਇਆ ਚਵਾਈ ਦਾ, ਠੀਕ ਹੈ, ਤੇ ਮਾਲਕ ਦੇ ਕਰਮ ਨਾਲ ਥਾਣ ਤੇ ਵੇਡ ਗਾਈਆਂ ਦੇ ਵਹਾਣੇ ਨੇ ਕਿੱਡੀ ਕਿੱਡੀ ਗਾ ਜੀ। ਬਿਹਤਰ ਹੋ ਗਿਆ ਮਾਸ਼ਾਅੱਲਾ ਜੀ, ਨੰਬਰ 1 ਤੇ ਆ ਗਈ ਹੈ, ਬਲੈਕ ਪ੍ਰਿੰਟ ਥਾਣ ਵੀ ਦੋਸਤਾਂ ਵੇਖ ਲੈਣੇ ਨੇ। ਜੱਟ ਸਾਹਿਬ ਕਿੰਨਵਾ ਸੋਇਆ ਜੀ ਦਾ ਭਾਈ ਫਿਰਾਜ? ਦੂਜਾ ਸੋਆ ਸੋਈ ਹੈ। ਸੋਆ ਦੂਸਰਾ ਸੋਈ ਹੈ, ਕਿਦੋਂ ਦੀ ਸੋਈ ਹੈ ਜੀ? ਸਾਹਿਬ ਇਹਨੂੰ ਕਿਤੇ ਬਣਾ 8-9 ਦਿਨ ਹੁੰਦੇ ਨੇ, ਇਹ 9 ਦਿਨ ਹੋ ਗਏ ਨੇ। ਸੋਆ ਦੂਸਰਾ ਵੇ, ਸੋਹਣੇ ਪਾਵਰਫੁਲ ਮੱਝਾਂ ਵਾਲੇ ਥਾਣੇ ਮਾਸ਼ਾਅੱਲਾ ਜੀ, ਵੱਡੀ ਜੀ ਸਾਮਾ ਤੇ ਭਾਈ ਖਿਲਾਰੋ ਜ਼ਰਾ ਕਰਾਓ ਜੀ। ਜੱਟ ਸਾਹਿਬ ਸ਼ਰਾਫਤ ਚੈੱਕ ਕਰਾਓ ਜੀ, ਇਹ ਚੈੱਕ ਕਰੋ ਮਾਸ਼ਾਅੱਲਾ ਜੀ, ਇਹ ਚੈੱਕ ਕਰੋ ਜੀ, ਇਹ ਵੀ ਸੀਲ ਸ਼ਰੀਫ ਹੈ ਮਾਸ਼ਾਅੱਲਾ ਜੀ, ਠੀਕ ਹੋ ਗਿਆ ਜੱਟ ਸਾਹਿਬ, ਜਾ ਕੀ ਪਿੱਛੇ ਦੇ ਪਿੱਛੇ ਵੱਛੀ ਹੈ ਮਾਸ਼ਾਅੱਲਾ ਜੀ, ਮੁੱਠੀ ਥਾਣ ਨੇ ਪਾਵਰ ਵਾਲਾ ਜ਼ਿੰਦਾਬਾਦ। ਦੁੱਧ ਦੀ ਰੰਗਤ ਵੀ ਸਫੇਦ ਹੈ ਜੀ, ਬਿਹਤਰ ਹੋ ਗਿਆ ਮਾਸ਼ਾਅੱਲਾ ਜੀ, ਜਿਹੜਾ ਦੁੱਧ ਹੈ ਉਹਦੀ ਰੰਗਤ ਵੀ ਸਫੇਦ ਹੈ, ਪਿੱਛੇ ਦੇ ਵੱਛੀ ਮਾਸ਼ਾਅੱਲਾ ਜੀ, ਇਹ ਵੀ ਚੁੰਗੀ ਹੈ, ਨੰਬਰ ਆ ਗਈ ਇੱਕ ਤੇ, ਤਕਰੀਬਨ 9 ਦਿਨ ਹੋ ਗਏ ਨੇ। ਲਿਬਾਸ ਦੋਸਤਾਂ ਫਿਰ ਵੇਖਣਾ ਮਾਸ਼ਾਅੱਲਾ ਜੀ, ਤਕਰੀਬਨ ਚਵਾਈ ਤੋਂ ਕੋਈ 2 ਘੰਟੇ ਟਾਈਮ ਉੱਤੇ ਹੋਇਆ, ਕੋਈ ਲੰਮਾ ਚੌੜਾ ਡੱਕਾ ਨਹੀਂ, ਤੇ ਤਿਆਰੀ ਕਰਦੇ ਆ ਕੋਈ 2 ਘੰਟਾ ਉੱਤੇ ਹੋਈ ਜਾਂਦਾ ਵੇ। ਪਿੱਛੇ ਤੇ ਵੱਛੀ ਭਾਈ, ਵੱਛੀ ਦਾ ਚਿਹਰਾ ਵੀ ਸਾਹਮਣੇ ਕਰੋ ਜੀ, ਇਹ ਮਾਸ਼ਾਅੱਲਾ ਜੀ, ਜਾ ਵੀ ਦੋਸਤਾਂ ਵੇਖ ਲੈਣਾ ਵੇ ਕਰਮ ਵਾਲੀਆਂ ਦੋ ਹੀ ਨੇ। ਜੱਟ ਸਾਹਿਬ ਕੀ ਨਸਲ ਹੈ ਜੀ ਭਾਈ? ਹਲਕਾ ਜਿਹਾ ਇੱਥੇ ਚੱਕਰ ਲਵਾਉਣਾ ਬਸ, ਹਲਕਾ ਜਿਹਾ ਚੱਕਰ ਲਵਾ ਕੇ ਲਿਆਓ। ਜੱਟ ਸਾਹਿਬ ਜ਼ਰਾ ਤੂੰ ਅੱਜੋਗੇ ਕਰੋ, ਜਰਸੀ ਤੇ ਚੁਲਸਤਾਨੀ ਕ੍ਰਾਸ, ਕੰਨ ਛੋਟੇ ਅੱਖ ਮੋਟੀ, ਲੇਵੇ ਤੇ ਡੱਬਾ ਡੱਬ ਤੋਂ ਵੇਖੋ, ਠੀਕ ਹੈ ਚੁਲਸਤਾਨੀ ਹੈ ਜੀ। ਦੁੱਧ ਕਿੰਨਾ ਇਹਦੇ ਕੋਲ ਭਾਈ? ਤੋਰੋ ਭਾਈ, ਕੱਚੀ ਗਾਈ ਹੈ, ਕਿੰਨਾ ਬੱਚੇ ਸਮੇਤ ਭਾਈ? ਫਿਰ ਬੱਚੇ ਸਮੇਰੇ 10 ਕਿਲੋ ਦੁੱਧ ਗਾਈਆਂ, ਕੱਚੀਆਂ ਗਾਈਆਂ ਨੇ, ਕੱਚੇ ਦੁੱਧ ਤਾਂ ਸਾਂਝ ਨਾ ਹੋਇਆ ਜੀ। ਬਿਹਤਰ ਹੋ ਗਿਆ, ਦੋਵਾਂ ਟਾਈਮਾਂ ਦਾ ਟੋਟਲ ਬੱਚੇ ਸਮੇਤ ਜਿਹੜਾ ਮੌਜੂਦਾ ਦੁੱਧ 10 ਕਿਲੋ ਹੋਇਆ, ਲੈਟਾਂ ਸੁੱਟਣੀਆਂ ਨੇ, ਸਾਫ਼ ਹੋ ਕੇ ਇਨਸ਼ਾਅੱਲਾ ਜ਼ਿਆਦਾ ਕਰੇ ਦੀ। ਨੰਬਰ ਆ ਗਈ ਇੱਕ ਤੇ, ਪੁੱਠਾ ਵੀ ਦੋਸਤਾਂ ਵੇਖ ਲੈਣਾ, ਜਰਸੀ ਤੇ ਚੁਲਸਤਾਨੀ ਕ੍ਰਾਸ ਜੀ। ਜੱਟ ਸਾਹਿਬ ਬੈਠਦਾ ਕਾਦ ਤੇ ਲਾਮ ਦੇ ਵੇਲ ਵੇਂਦੇ, ਉਹਨੇ ਥਾਣ ਵੀ ਵੇਂਦੇ, ਬਿਮਾਰ ਵੱਛੀ ਹੈ ਭਾਈ ਫਿਰ ਅੱਗੇ ਮੈਂ ਭਰਾਵਾਂ ਨੂੰ ਦੱਸਣਾ, ਭਰਾਵਾਂ ਜ਼ਰੂਰ ਰੱਖਾਂਗੇ ਯਾਰ, ਦੁੱਧ ਥੋੜ੍ਹਾ, ਲੇਕਿਨ ਕੱਚੀਆਂ ਗਾਈਆਂ ਆਟਾ ਸੁੱਟਣਗੇ, ਮੈਲਾ ਸੁੱਟ ਕੇ ਨਾ, ਉਸ ਬਾਅਦ ਦੱਸਾਂ 12 ਦਿਨਾਂ ਜਾ ਕੇ ਮੇਰੀ ਗਾਈਆਂ 2-2, 4-4 ਕਿਲੋ ਵਧਣਗੀਆਂ। ਦੂਸਰੀ ਤੁਹਾਡੀ ਗੱਲ 'ਚ ਹੋਰ ਵਜ਼ਾਹਤ ਕਰਾਂ ਤਾਂ, ਅੱਜ ਕੱਲ੍ਹ ਜਿਹੜਾ ਚਾਰਾ ਵੇ ਉਹ ਵੀ ਕੋਈ ਮਕੂਲ ਨਹੀਂ, ਪਰਾਲੀ ਚੱਲਦੀ ਹੈ ਵੀ, ਯਾਨੀ ਕਿ ਹੁਸ਼ਕ ਮੌਸਮ ਹੈ, ਤੇ 10 ਕਿਲੋ ਵੀ ਇਹਨਾਂ ਵਾਸਤੇ ਬੜਾ। ਪਰਾਲੀਆਂ 'ਚ ਜ਼ਹਿਰ ਪਾਇਆ ਦਾ ਨੀਰਾ, ਯਕੀਨ ਕਰੋ ਕਿ ਬੜਾ ਹੀ ਔਖਾ ਮਾਲ ਜਿਹੜਾ ਨਾ, ਤਾਂ ਬੜੇ ਮਾਲ ਵੀ ਪਰੇਸ਼ਾਨ ਤੇ ਸਿਆਪ ਵੀ ਪਰੇਸ਼ਾਨ। ਠੀਕ ਹੈ ਕਿ ਮਾਲ ਰਾਜਦਾ ਨਹੀਂ, ਪਰਾਲੀ ਖਾਂਦੇ ਨਹੀਂ ਨਗਰ, ਤੇ ਸ਼ਾਲੇ ਤੁਰ ਫਿਰ ਫਿਰ ਭਰਾਵਾਂ ਦਾ ਸ਼ੌਂਕ ਕਰਾਂਗੇ, ਬੈੜੀਆਂ ਡਿੱਗੀਆਂ ਲਾ ਛੱਡਣਗੀਆਂ ਸ਼ਾਲਿਆਂ ਵਿੱਚ ਇਨਸ਼ਾਅੱਲਾ, ਵਜੇ ਤੋਂ ਡਿਆ ਨਾ ਕੰਮ ਪੈਣ। ਕੀ ਕੀਮਤ ਹੈ ਜੱਟ ਸਾਹਿਬ ਦੀ? ਭਾਈ ਫਿਰ ਜਿਹੜੇ ਮੇਰੇ ਭਰਾ ਨੂੰ ਜਾਂ ਬਜ਼ੁਰਗ ਚੰਗੇ ਲੱਗੇ, ਬੈੜੀ ਤੇ ਮੇਰੀ 2-2.5 ਲੱਖ ਦੀ ਹੈ, 60 ਦੀ, ਲੇਕਿਨ ਨਹੀਂ 2,35,000 ਜਗਾਂ ਦੇ ਜਿਹੜਾ 2,35 ਪਿੰਕ ਨੋਜ਼ ਏ ਸੈਕਸ ਸਿਮਨ ਦੀ ਵੱਛੀ ਮਾਸ਼ਾਅੱਲਾ ਜੀ, ਚੰਗੀ ਖੂਬਸੂਰਤ ਏ, ਨਾੜੂ ਵੀ ਦੋਸਤਾਂ ਵੇਖਣਾ, ਵੈੜ ਨੰਬਰ 2 ਪਿੱਛੇ ਆ ਜਾ ਮਾਸ਼ਾਅੱਲਾ ਜੀ, ਟੋਰੇ ਭਾਈ ਜਾਨ ਜਾ ਅੱਗੇ ਕਰਕੇ ਟੋਰਿਓ ਜ਼ਰਾ ਜੀ। ਜੱਟ ਸਾਹਿਬ ਕਿੰਨਵਾ ਸੋਇਆ ਜੀ ਇਹਦਾ? ਇਹ ਮੇਰੇ ਮਾਲਕ ਦੇ ਰੰਗ ਨੇ, ਅਸੀਂ ਕੋਈ ਸ਼ੈ ਨਹੀਂ, ਸਾਡੀ ਕੋਈ ਬਹਾਦਰੀ ਨਹੀਂ। ਬਿਲਕੁਲ ਜੀ, ਉਹਦੀ ਜ਼ਾਤ ਦੇ ਅਸੀਂ 50,000 ਦੀ ਲਈਏ, 5,00,000 ਦੀ ਲਈਏ, ਭਰਾ ਜੀ ਨਾ ਲੈਣਗੇ ਤੇ ਅਸੀਂ ਕਿਸ ਕੰਮ ਦੇ? ਬੇਸ਼ੱਕ, ਕੀ ਖਿਆਲ ਹੈ? ਸੋਵਾ ਕਿੰਨਵਾ ਸੋਈ ਜੇ ਭਾਈ ਮਨ ਜਾ ਕੇ ਲਿਆਓ ਭਾਈ ਫਿਰ ਸੋਵਾ, ਪਹਿਲਾਂ ਭਰਾ ਕੋਈ ਵੇਖੇਗਾ ਪਹਿਲਾਂ, ਲੇਕਿਨ ਮੈਂ ਦੂਜਾ ਸੋਵਾ ਦੇਵਾਂਗਾ। ਸੋਵਾ ਦੂਸਰਾ ਮਾਸ਼ਾਅੱਲਾ ਜੀ ਭਾਈ, ਇੱਥੇ ਜ਼ਰਾ ਸਿੱਧੀ ਕਰੋ, ਹਾਂ ਪਿੱਛੇ ਬੱਚੀ ਇਹ ਕਰਮ ਵਾਲੀਆਂ ਦੋਈ ਨੇ, ਕਿਦੋਂ ਦੀ ਸੋਈ ਹੈ ਭਾਈ? ਖਿਲਾ ਰਹੇ ਹੋ ਭਾਈ ਫਿਰ, ਤਾਰੀਫ ਨਹੀਂ ਕਰਨੀ ਜੀ, ਕਿਉਂਕਿ ਤਾਰੀਫ ਜੋ ਜੀ ਕਾਬਲ ਹੈ ਮਾਸ਼ਾਅੱਲਾ। ਠੀਕ ਹੈ, ਸਹੀ ਹੈ। ਤੇ ਦੂਸਰੀ ਗੱਲ ਕਿ ਅੱਲਾ ਜਾਣਦਾ ਕਿ ਸੋਹਣਾ ਜਿਹੜਾ ਨਾ ਇਹ ਬੱਚੀ, ਇਸ ਬੱਚੀ ਦੇ ਹੀਰੇ ਵਾਸਤੇ ਮੁੱਲ ਭਰਿਆ, ਅੱਲਾ ਜਾਣਾ ਰੁਪਈਏ ਭਰੇ ਸੋਹਣੇ ਮਾਸ਼ਾਅੱਲਾ ਜੀ। ਲਿਆ ਬੱਚੀ,
ਸੋਵਾ ਦੂਸਰਾ ਵੇ ਨੰਬਰ ਆ ਗਈ ਦੋ ਤੇ ਮਾਸ਼ਾਅੱਲਾ ਜੀ ਆਪੀ ਵੀ ਬੱਚੀ ਤੇ ਮਾਰ ਵੀ ਬੱਚੀ ਪਿੱਛੇ ਵੀ ਬੱਚੀ ਕਰਮ ਵਾਲੀਆਂ ਦੋ ਹੀ ਨੇ ਤੇ ਪਿੱਛੇ ਤੋਹਫਾ ਵੇ ਭਾਂ ਬਾਪ ਕੋਲੋਂ ਤੇ ਭਾਂ ਹੀਰਾ ਕੋਲੋਂ ਦੋਵਾਂ ਨੂੰ ਕਹਿਣਾ ਜੀ ਬਿਲਕੁਲ ਹਾਂਜੀ ਗੱਲ ਹੈ ਮਾਸ਼ਾਅੱਲਾ ਜੀ ਤੇ ਦਿਨ ਕਿੰਨੇ ਕੋ ਕਿੰਨੇ ਸੋਇਆ ਨੂੰ ਸਭ ਰਾਤੀ ਸੋਈ ਆ ਨਾੜੂ ਵੀ ਵਾਹ ਭਰਾਵਾਂ ਠੀਕ ਐ ਨਾੜੂ ਵੀ ਦੋਸਤਾਂ ਵੇਖ ਲੈਣਾ ਮਾਸ਼ਾਅੱਲਾ ਜੀ ਠੀਕ ਹੈ ਸੋਈ ਲੈਂਦੀ ਯਕੀਨ ਕਰੋ ਉੱਥੋਂ ਚੋਰ ਸੁੱਟੀ ਤੇ ਮੈਂ ਲੈਂਦੀ ਹੈ ਜੀ ਬਿਹਤਰ ਹੋ ਗਿਆ ਨੇੜੇ ਲਿਆ ਕੇ ਦਾਨ ਕੇ ਚੁਆਈ ਕੀਤੀ ਹੈ ਚੁਆਈਆਂ ਕਿੰਨੀਆਂ ਕੀਤੀਆਂ ਨੇ ਫਿਰ ਹੁਣ ਤੱਕ ਇੱਕ ਚੁਆਈ ਕੀਤੀ ਹੈ 8 ਕਿਲੋ ਬੌਲੀ ਗੱਡੀ ਠੀਕ ਹੈ ਜਾਨ ਨੂੰ ਬੁਲਾ ਕੇ ਹਾਂਜੀ 8 ਕਿਲੋ ਸਵੇਰੇ ਹੁਣ ਵੱਛੀ ਜੰਗਾਈ ਵਾਵਾ ਠੀਕ ਹੈ ਇਹ ਪਹਿਲੀ ਚੁਆਈ ਚ ਜਾਨ ਨੂੰ ਬੁਲਾ ਕੇ ਕੋਈ 8 ਕਿਲੋ ਬੌਲੀ ਕੱਢੀ ਹੈ ਦੂਸਰੀ ਚੁਆਈ ਹੁਣ ਦੀ ਹੋਣੀ ਹੈ ਬੋਲੇ ਉੱਤੇ ਵੇ ਤੇ ਟੋਵਲ ਚਲਾੜਿਆ ਮਾਸ਼ਾਅੱਲਾ ਜੀ ਪੋਲੀ ਚੁਆਈ ਬੱਚਾ ਜਿੱਥੇ ਮਰਦੀ ਲਾ ਜੇ ਭਾਂ ਨਾਲ ਦੇ ਪਿੰਡ ਦਾ ਚੱਲਦਾ ਠੀਕ ਹੈ ਮੋਟੀ ਧਾਰ ਹੈ ਮਾਸ਼ਾਅੱਲਾ ਜੀ ਦੂਸਰੀ ਚੁਆਈ ਹੁਣ ਹੋਣੀ ਤਾਂ ਬੋਲੇ ਤੇ ਮਾਸ਼ਾਅੱਲਾ ਜੀ ਦੁੱਧ ਦੀ ਰੰਗਤ ਵੇਖ ਲੈਣੀ ਬੋਲਾ ਬਲਕਿ ਤੇ ਜਾ ਕੇ ਕੋਈ ਭਰਾ ਦੁੱਧ ਕੱਢ ਲੈਵੇ ਬੋਲਾ ਜੀ ਬਿਹਤਰ ਹੋ ਗਿਆ ਇੱਕ ਹੀ ਦੀ ਚੁਆਈ ਹੋਈ ਹੈ ਭਾਈ ਹਲਕਾ ਜਿਹਾ ਟੋਰ ਕੇ ਲਿਆ ਜਾ ਕੇ ਕਰੇ ਭਾਈ ਇਮਰਾਨ ਭਾਈ ਫਰੈਸ਼ ਸ਼ੌਂਕ ਆ ਮਾਸ਼ਾਅੱਲਾ ਜੀ ਇਹ ਤੇ ਭਾਈ ਸ਼ਫਾਕ ਜਿੰਨੀ ਦਫਾ ਚੈੱਕ ਕਰਾਈਏ ਸਾਡਾ ਜਿਹੜਾ ਦਿਲ ਹੈ ਉਹ ਨਹੀਂ ਮਤਮੇਨ ਹੋਣਾ ਯਾਨੀ ਕਿ ਬ੍ਰਾਂਡ ਹੀ ਨੇ ਦੋਵੇਂ ਕਰਮ ਵਾਲੀਆਂ ਦੋ ਹੀ ਨੇ ਪਿੱਛੇ ਬੱਚੀ ਹੈ ਨੰਬਰ ਆ ਗਈ ਹੈ ਦੋ ਤੇ ਅੱਜ ਦੀ ਵੀਡੀਓ ਦਾ ਤੋਹਫਾ ਵੇ ਹੀਰਾ ਮਾਸ਼ਾਅੱਲਾ ਜੀ ਉਮਰ ਚੰਗਾ ਨਾ ਪੇ ਮਗਰ ਮਾ ਦੌੜਦੀ ਟੋਰ ਭਾਈ ਜਾਨ ਅੱਗੇ ਜ਼ਰਾ ਕੀ ਨਸਲ ਹੈ ਜੱਟ ਸਾਹਿਬ ਦੀ ਪੰਜਾਬੀ ਦੀ ਮਿਸਾਲ ਹੈ ਕਟੋਰੇ ਮੇ ਕਟੋਰਾ ਬੇਟਾ ਬਾਪ ਸੇ ਵੀ ਗੋਰਾ ਇਹ ਮਾਸ਼ਾਅੱਲਾ ਜੀ ਜੇ ਨਹੀਂ ਕਿ ਜਿਹੜੀ ਚੀਜ਼ ਪਿੱਛੇ ਵੇ ਉਹ ਕਮਾਲ ਦੀ ਹੈ ਆਪੀ ਵੀ ਹੈ ਵੇ ਲੇਕਿਨ ਪਿੱਛੇ ਮਾਸ਼ਾਅੱਲਾ ਜੀ ਤੋਹਫਾ ਟੋਰ ਭਾਈ ਜਾਨ ਬੈੜੀ ਦੇ ਵੀ ਹੁਸਨ ਖੀਰ ਦੇ ਐਂਡ ਵੇ ਤੇ ਬੱਚੀ ਦੇ ਵੀ ਐਂਡ ਵੇ ਮਾਸ਼ਾਅੱਲਾ ਜੀ ਮਾਸ਼ਾਅੱਲਾ ਜੀ ਪੁੱਠਾ ਵੀ ਦੋਸਤਾਂ ਵੇਖ ਲੈਣਾ ਤੁਹਾਡੀ ਮਿਹਨਤ ਤੇ ਅੱਲਾ ਜ਼ਿਆਦਾ ਕਰਮ ਹੈ ਉਹਦੇ ਨਜ਼ਾਰੇ ਨੇ ਮਾਸ਼ਾਅੱਲਾ ਜੀ ਇਨਸਾਨ ਤੇ ਮਿਹਨਤ ਹੀ ਕਰ ਸਕਦਾ ਮਾਸ਼ਾਅੱਲਾ ਜੀ ਜਾਣੇ ਭੇ ਬੈਗ ਚੋਣ ਜੀ ਬਿਹਤਰ ਹੋ ਗਿਆ ਇੱਕ ਹੀ ਦੀ ਚੁਆਈ ਹੋਈ ਹੈ ਦੂਸਰੀ ਚੁਆਈ ਹੁਣ ਦੀ ਹੋਣੀ ਹੈ ਜੀ ਜੱਟ ਸਾਹਿਬ ਕਰੋ ਜ਼ਰਾ ਖੜਾ ਕੇ ਦੇ ਤੇ ਵੀ ਦੇਖੋ ਅੱਗੇ ਕਾਂ ਪਸਮੀ ਤੇ ਨੇ ਹੁਣ ਜਾ ਛੜਿਆ ਬੱਚੀ ਗਾਈ ਬਸ ਜੀ ਬਿਹਤਰ ਹੋ ਗਿਆ ਜੀ ਟਾਕਾ ਲਗਾ ਉਹਨਾਂ ਦੇ ਪਸਮੀ ਹੁੰਦੀ ਠੀਕ ਹੈ ਕੀ ਕੀਮਤ ਹੈ ਜੀ ਦੀ ਭਾਈ ਫਰਾਂਸ ਸਭ ਤੋਂ ਜ਼ਿਆਦਾ ਰੇਟ ਹੈ ਤਾਂ ਜੀ ਕਰਮ ਵਾਲੀ ਦਾ ਅੱਛਾ ਬੈਠੀ ਤੇ ਮੇਰੀ 3.5 ਲੱਖ ਦੀ ਠੀਕ ਹੈ ਜੱਟ ਖੜਾ ਕੀ ਕਰੇ ਦਾ ਜੱਟ ਖੜਾ ਕੀ ਕਰੇਗਾ ਮੇਰੇ ਅੱਲਾ ਨੇ ਜੇ 2,15,000 3,15,000 ਜ਼ਿੰਦਾਬਾਦ ਮਾਸ਼ਾਅੱਲਾ ਜੀ ਕਰਮ ਵਾਲੀਆਂ ਦੋ ਹੀ ਨੇ ਪਿੱਛੇ ਸੈਕਸ ਸਿਮਨ ਦੀ ਬੱਚੀ ਹੈ ਤੇ ਬੱਚੀ ਸਮੇਤ ਹੀ ਜੇ ਰੇਟ ਹੈ ਇਨਸ਼ਾਅੱਲਾ ਜੀ ਬਿਹਤਰ ਹੋ ਗਿਆ ਮਾਸ਼ਾਅੱਲਾ ਦਾ ਥੋੜਾ ਜਿਹਾ ਇੱਧਰ ਹੋ ਕੇ ਨਾ ਪੂਰੀ ਵੈੜੀ ਬਾਹਰ ਆ ਮਾਸ਼ਾਅੱਲਾ ਜੀ ਜ਼ਰਾ ਨਜ਼ਾਰਾ ਕਰ ਲੈਣਾ ਵੇ ਸੋਹਣੀ ਚੀਜ਼ ਹੈ ਕਰਮ ਵਾਲੀਆਂ ਦੋ ਹੀ ਨੇ ਪੁੱਠਾ ਵੈੜੀ ਦਾ ਲਊ ਹੁਸਨ ਲਊ ਪਾਣੀ ਤੇ ਪੂਰੀ ਮਟਿਆਰ ਨਸਲ ਚੰਗੀ ਹੁਸਨ ਵੱਧ ਥਾਣਵੀ ਸੋਹਣੇ ਤੇ ਆ ਵੀ ਸਿਹਤਮੰਦ ਵੇਖੋ ਭਾਈ ਫਿਰ ਬੇਸ਼ੱਕ ਜਾਣੇ ਬਹਿ ਰਹਿਣ ਥੱਲੇ ਮਾਸ਼ਾਅੱਲਾ ਜੀ ਬੱਚੇ ਭੇਜ ਚੋਣਾ ਲੋ ਜੀ ਜ਼ਿੰਦਾਬਾਦ ਠੀਕ ਹੈ ਉਹ ਜੀ ਨਹੀਂ ਕਿ ਨੱਚ ਟੱਪਣ ਵਾਲੀ ਅੱਗੇ ਭਾਈ ਲਿਆਓ ਜੀ ਨੰਬਰ 3 ਵਾਲੀ ਅੱਗੇ ਆ ਗਈ ਮਾਸ਼ਾਅੱਲਾ ਮੇਰੀ ਵੜੀ ਥਾਣਾ ਚ ਨਾੜ ਫੁਹਾਰ ਨੱਚੇ ਟੱਪੇ ਤੇ ਲਾ ਜਾਂਦਾ ਕਿ ਡਨ ਵੀ ਦਾਂਗਾ ਤਾਂ ਉਹਨਾਂ ਨੇ ਕਰਾਇਆ ਵੀ ਦੇਾਂਗਾ ਜੀ ਬਿਹਤਰ ਹੋ ਗਿਆ ਜੱਟ ਸਾਹਿਬ ਅੱਗੇ ਭਾਈ ਲਿਆਓ ਜੀ ਨੰਬਰ 3 ਵਾਲੀ ਅੱਗੇ ਆ ਗਈ ਮਾਸ਼ਾਅੱਲਾ ਜੀ ਨੰਬਰ 3 ਤੇ ਆ ਗਈ ਗੱਬਨ ਹੈ ਜੀ ਆ ਚੈੱਕ ਕਰੋ ਮਾਸ਼ਾਅੱਲਾ ਜੀ ਗੱਬਣ ਹੈ ਭਾਈ ਇਸ਼ਫਾਕ ਹੈ ਭਾਈ ਫਿਰ 7-8 ਦਿਨ ਕੱਢਦੀ 7-8 ਦਿਨ ਲੈਂਦੀ ਬਿਟੋਰੇ ਭਾਈ ਜਾਨ ਖਿਲਾਰੇ ਉੱਥੇ ਜ਼ਰਾ ਲੈ ਪੂਰਾ ਛਾੜ ਦੇ ਬ੍ਰੇਕ ਕਰਵਾ ਲਵੋ ਇਹ ਕਿੰਨਵਾ ਸੁਆ ਨੇ ਸੁਣਿਆ ਭਾਈ ਫਿਰ ਦੂਸਰਾ ਸੁਆ ਸੁਣਾ ਕੜੀ ਨੇ ਸੁਆ ਦੂਸਰਾ ਸੁਣਿਆ ਤਕਰੀਬਨ 7-8 ਦਿਨ ਲੈਂਦੀ ਹੈ ਭਾਈ ਸੋਹਣੇ ਪਾਵਰਫੁਲ ਮੁੱਠੀ ਥਣ ਲੱਗੇ ਨੇ ਤੇ ਗੱਬਣ ਹੋ ਕੇ ਸ਼ਰਾਫਤ ਦੋਸਤਾਂ ਵੇਖਣੀ ਹੈ ਨੰਬਰ ਆ ਗਈ ਹੈ ਮਾਸ਼ਾਅੱਲਾ ਜੀ 3 ਤੇ ਪਿੱਛੇ ਡਿੱਗੀ ਵਾਹ ਭਰਾਵਾਂ ਉਹ ਹੀ ਮੈਂ ਚੈੱਕ ਕਰਾਣਾ ਜੀ ਅੱਜ ਕਿ ਵੱਡੀਆਂ ਕੋਠਰਾ ਪਿੱਛੇ ਰਹਿਣਾ ਜੀ ਨਵਾਬ ਚੀਜ਼ ਨਵਾਬਾਂ ਲਈ ਟੋਰ ਦਿਨ ਕੋਈ 7-8 ਲੈਂਦੀ ਮਾਸ਼ਾਅੱਲਾ ਜੀ ਜਿਹੜੇ ਦਿਨ ਦੱਸੀ ਦੇ ਨੇ ਕੋਈ 2-4 ਦਿਨ ਉੱਥੇ ਥੱਲੇ ਹੋ ਸਕਦੇ ਨੇ ਰਵੇਲ ਕਾਫੀ ਹੈ ਮਾਸ਼ਾਅੱਲਾ ਜੀ ਚਿਹਰਾ ਵੀ ਦੋਸਤਾਂ ਵੇਖ ਲੈਣਾ ਵੇ ਭਾਈ ਫਰਾਜ਼ ਵੈੜੀ ਕੋ ਖਲੋਣ ਨਾ ਹੈਗਾ ਜਰਸੀ ਤੇ ਚੁਲਸਤਾਨੀ ਜੇ ਹਾਂਜੀ ਠੀਕ ਹੈ ਐ ਖਲਾਰ ਭਾਈ ਜਾਨ ਭਾਈ ਫਰਾਜ਼ ਫਰੀਜ਼ੀਅਨ ਤੇ ਜਰਸੀ ਚ ਕਰਾਸ ਫਰੀਜ਼ੀਅਨ ਤੇ ਜਰਸੀ ਮਾਸ਼ਾਅੱਲਾ ਜੀ ਚਿਹਰੇ ਦੀ ਖੂਬਸੂਰਤੀ ਵੀ ਦੋਸਤਾਂ ਵੇਖਣੀ ਮਾਸ਼ਾਅੱਲਾ ਭਾਈ ਭਰਾਵਾਂ ਸ਼ੌਂਕ ਕਰਾਓ ਮਾਸ਼ਾਅੱਲਾ ਜੀ ਵਾ ਪਤਨਾਰਾ ਪਾ ਠੀਕ ਲੋ ਦੋਸਤੋ ਕਰਾ ਹੁਣ ਨਜ਼ਾਰਾ ਰਵੇਲ ਵੀ ਦੋਸਤਾਂ ਵੇਖਣੀ ਹੈ ਚਿਹਰੇ ਦੀ ਖੂਬਸੂਰਤੀ ਵੇਖਣੀ ਹੈ ਸ਼ਰਾਫਤ ਚੈੱਕ ਕਰਾ ਦਿੱਤੀ ਹੈ ਜਰਸੀ ਚੁਲਸਤਾਨੀ ਕਰਾਸ ਹੈ ਮਾਸ਼ਾਅੱਲਾ ਜੀ ਥਾਣ ਵੀ ਦੋਸਤਾਂ ਚੈੱਕ ਕਰਾ ਦਿੰਦੇ ਹਾਂ ਨੰਬਰ ਆ ਗਈ ਹੈ 3 ਤੇ ਜਾਣ ਦੋ ਭਾਈ ਇਮਰਾਨ ਜੱਟ ਛਾ ਗਿਆ ਜੀ ਟੋਰੋ ਭਾਈ ਜਾਨ
जी भाई इशफाक की रेट है जी वार्ड नंबर 3 का सोना खड़ाक वाला रेट सोना खड़ाक वाला साहब जी जी तेरे मेरे भरा ने बुजुर्ग नु चंगी लगी ना ते भाई फिर कर रहा हूं खड़ाक बैड़ी दा मुल 3 तो बाहर करना ही तोड़े कहंदे 285000 बैड़ी दे डंगा वाकई 285 285 अल्लाह जाना सोचे तोड़े कहंदे लाया मुल जी जिंदाबाद माशाल्लाह जी नंबर ते रोज यो नीके के जड़ी हलाल होएगी साड़ ते माशाल्लाह जी एक बंदा तोड़ा राइट है 285000 चंगी ब्रांड चीज है माशाल्लाह जी लिबास भी चंगा करदी है पिया विशील शरीफ थण भी सोने लगे ना के भाई लियाओ जी नंबर 4 वाली उठा भी दोस्तों वेख लेना माशाल्लाह जी जिंदाबाद आ चेक करो शराफत एंड आ वेखो जे मेरी बैड़ी अबल ते कदे मार रहा ही नहीं ते जे अगले सवेर वीडियो च रही ना ते बैड़ी दा 3.5 लाख मुल करांगा भरावण मेरा वादा जी बेहतर हो गया आगे भाई लियाओ जी नंबर 4 वाली भाई लियास जरा तवज्जो करो अगे वीडियो बनवा ए खिला रहे माशाल्लाह जी वेखो हाई रे ए मैडम ही आ भाइयां ना लबणा ही रे खिला रहे माशाल्लाह जी ए प्रिंटर दा बड़ा जबरदस्त है माशाल्लाह जी सिंह चिट्टे ने नफासत वेखनी है कद चंगा वे रवेल काफी है माशाल्लाह जी नंबर आ गई 4 ते इहदे चेहरे दे मुल होना माशाल्लाह जी गब्बन है ते चेहरे दी खूबसूरती वेखनी है तजर्बा ते नहीं सियाणियां कोल ही सुनया कि जेहड़े चिट्टे सिंह वाली है ना नस्ली हुंदी है चिट्टे सिंह वाली अद्धा होए पूरा होए थोड़ा होए बेनसली निकलेगी ना दुध भी खरी निकले मेरा लाने पूरी वीडियो विच कि चिट्टे थान सिंह वाला डंगर कोई भी माड़ा नहीं निकलेगा चाहे नस्ली निकले चाहे काला होए चाहे लाल होए जी बेहतर हो गया माशाल्लाह जी चेहरे की खूबसूरती दोस्तों फिर वेख लेनी है माशाल्लाह जी प्रिंट बड़ा जबरदस्त है ये गब्बन है माशाल्लाह जी नफासत बड़ी है किनवा सुवा ने सुना जी बैड़ी ने माशाल्लाह ये पूरा लेवा कर रहा है ना सुवा किनवा ने सुना है ਮਾਸ਼ਾਅੱਲਾਹ ਝੁਨੁਕਰਾ ਬੱਛਾ ਦੇਣਾ ਹੈ ਜਿਹੜਾ ਭਰਾ ਨੇ ਨਾ 2-3 ਲੱਖ ਦਾ 4 ਲੱਖ ਦਾ ਬੱਛਾ ਖਰੀਦਿਆ ਅੱਛਾ ਉਹ ਨਸਲ ਭਰਾ ਇਸ ਚੀਜ਼ ਨੂੰ ਜਰਾ ਨੋਟ ਕਰ ਲਓ ਆਪਣੀ ਇਹਦੀ ਨਸਲ ਕੀ ਹੈ ਜੱਟ ਸਾਹਿਬ ਇਹਦੀ ਵੀਰ ਮੇਰਾ ਅਬਲਗ ਨਸਲੀ ਅਬਲਗ ਜਲਸੀ ਚ ਕਰਾਸ ਹੈ ਠੀਕ ਹੈ ਕੀਮਤ ਤੇ 2,65,000 ਵੜੀ ਦੇ ਹੜਾ 2,65,000 ਜੀ ਜ਼ਬਰਦਸਤ ਹੋ ਗਿਆ ਮਾਸ਼ਾਅੱਲਾ ਜੀ ਮਜ਼ਾਕ ਕਰਨਾ ਪਿਆ ਨਹੀਂ ਮਾਸ਼ਾਅੱਲਾ ਜੀ ਰੇਟ ਸੋਹਣੇ ਨੇ ਨੰਬਰ 4 ਤੇ ਚੈੱਕ ਕਰਾਈਏ ਕੀਮਤ ਮੇਰੀ 3 ਲੱਖ ਦੀ ਹੁਣ ਵੀ ਠੀਕ ਹੈ ਨਿਕਲ ਨਹੀਂ ਕਿਉਂ ਕਿ ਭਰਾ ਸ਼ੌਂਕ ਕਰਾਣੇ ਬਦਾ ਹੀ ਭਰਾਵਾਂ ਨਾ ਕਰਾਣਾ ਠੀਕ ਹੈ ਜੀ ਜੀ ਬਾਤ ਕਰੇਗੀ ਨਾ ਪਿਛਣ ਡਿੱਗੀ ਲਾ 13 14 ਗਾਈਆਂ ਪਏ ਨੇ ਬਸ ਪਾੜੀਆਂ ਵੇਚਣੀਆਂ ਵੀ ਨੇ ਤੇ ਵੇਖ ਭਰਾਵਾਂ ਸ਼ੌਂਕ ਨਾਲ ਕੱਦ ਤੇ ਹੋ ਸਣਾ ਹੰਡਾਈ ਜਿੱਡੀ ਗਿਆ ਬੈੜੀ ਹੈ ਕਰਾ ਸ਼ੌਂਕ ਭਰਾਵਾਂ 2 ਲੱਖ ਲੇਕਿਨ ਬ੍ਰਾਂਡ ਤੋਂ ਬਾਅਦ ਮੈਨੂੰ ਜਿਹੜੀ ਸਭ ਤੋਂ ਸੋਹਣੀ ਲੱਗੀ ਹੈ ਲੱਗੀ ਹੈ ਜਿਹੜੀ ਨੰਬਰ 4 ਤੇ ਤੁਸੀਂ ਚੈੱਕ ਕਰਾਈ ਅੱਗੇ ਖਿਲਾਰ ਬਾਈ ਇੱਥੇ ਖਿਲਾਰ ਜਰਾ ਕਾਲੇ ਥਾਨ ਲੱਗੇ ਨੇ ਮਾਸ਼ਾਅੱਲਾ ਜੀ ਪਿੱਛੇ ਤੇ ਬੱਚਾ ਵੇ ਜਾ ਚੰਗਾ ਸਿਹਤਮੰਦ ਤੇ ਐਕਟਿਵ ਆ ਚੈੱਕ ਕਰੋ ਜੀ ਲਿਆ ਸਾਹਿਬ ਆਏ ਦਾ ਕਾਬੂ ਕੀ ਨਹੀਂ ਅੱਗੇ ਢੋਰੇ ਭਾਈ ਜਾਨ ਤੇ ਕੀ ਨਸਲ ਹੈ ਜੱਟ ਸਾਹਿਬ ਦੀ ਭਾਈ ਫਰਿਆਦ ਐ ਜੇ ਨਾ
ਜਰਸੀ ਤੇ ਚੋਲਸਤਾਨ ਕਰਾ ਕਲਾ ਰੇ ਭਾਈ ਜਾਨ ਇਹ ਵੀ ਚੁੰਗੀ ਇਹ ਚਿਹਰਾ ਦੋਸਤਾਂ ਵੇਖ ਲੈਣਾ ਮੈਂ ਜਰਸੀ ਤੇ ਚੋਲਸਤਾਨੀ ਕਰਾਸ ਸੇ ਨੰਬਰ ਆ ਗਈ ਪੰਜ ਤੇ ਆ ਪਿੱਛੇ ਤੇ ਬੱਚਾ ਚੰਗਾ ਐਕਟਿਵ ਹੈ ਸਵਾ ਤੀਸਰਾ ਦੁੱਧ ਕਿੰਨਾ ਤੇ ਕੋਲ ਕਾਲਾ ਥਾਣੇ ਮੁੱਠੀ ਪਾਵਰਾ ਥਾਣੇ ਬੱਚੇ ਸਮੇਤ 12 ਤੋਂ 13 ਕਿਲੋ ਦੁੱਧ ਤੇ 12 ਕਿਲੋ ਦੀ ਗਰੰਟੀ ਹੈ ਦੋਵਾਂ ਟਾਈਮਾਂ ਦਾ ਟੋਟਲ ਬੱਚੇ ਸਮੇਤ ਦੁੱਧ 12 ਕਿਲੋ ਦੀ ਗਰੰਟੀ ਹੈ ਭਾਈ ਜਾ ਕੇ ਕਰਿਓ ਮਾਸ਼ਾਅੱਲਾ ਜੀ ਤੇ ਸ਼ਰਾਫਤ ਵੇਖੋ ਭਰਾਵੇਂ ਸਾਹਮਣੇ ਮਾਸ਼ਾਅੱਲਾ ਜੀ ਆ ਚੈੱਕ ਕਰ ਲਓ ਠੀਕ ਹੋ ਗਿਆ ਜ਼ਿੰਦਾਬਾਦ ਕੱਦ ਬੜਾ ਵੇ ਰਵੇਲ ਕਾਫੀ ਟੋਰ ਭਾਈ ਜਾਨ ਲੰਮੀ ਲੈ ਚਲੋ ਮਾਸ਼ਾਅੱਲਾ ਜੀ ਪਿੱਛੇ ਦੇ ਬੱਚਾ 12 ਕਿਲੋ ਦੁੱਧ ਦੀ ਗਰੰਟੀ ਇਹ ਕੱਦ ਆਵਰੇ ਵੱਡੀ ਜਿਸਾ ਮਤਲੀ ਮਾਸ਼ਾਅੱਲਾ ਜੀ ਨੰਬਰ ਆ ਗਈ ਹੈ ਪਾਈ ਤੇ ਬਾਸ ਦੋਸਤਾਂ ਫਿਰ ਵੇਖ ਲੈਣਾ ਲਿਆਓ ਭਾਈ ਇਮਰਾਨ ਜੀ ਜੱਟ ਸਾਹਿਬ ਕੀ ਰੇਟ ਹੈ ਜੀ ਗਾਂ ਨੰਬਰ ਪਾਈ ਦਾ ਭਾਈ ਫਿਆਜ਼ ਰਾਵ ਸ਼ਾਮ ਭਰਾਵਾਂ ਤੇ ਬਜ਼ੁਰਗਾਂ ਨੂੰ ਜਿਹੜੇ ਮੇਰੇ ਭਰਾ ਨੇ ਬਜ਼ੁਰਗ ਚੰਗੀ ਲੱਗੀ ਨਾ ਜੀ ਜੀ ਤੇ 2,30,000 ਦੇ 30,000 ਵੜੀ ਦੇਣਾ 2,30 ਬਿਲਕੁਲ ਜੀ ਜੀ ਬਿਹਤਰ ਹੋ ਗਿਆ ਮਾਸ਼ਾਅੱਲਾ ਜੀ ਨੰਬਰ 5 ਤੇ ਚੈੱਕ ਕਰਾਈਏ ਮਕੂਲ ਜਿਹਾ ਰੇਟ ਹੈ 2,00,000 ਤੇ 30,000 ਅੱਗੇ ਆ ਗਈ ਮਾਸ਼ਾਅੱਲਾ ਜੀ ਨੰਬਰ 6 ਤੇ ਆ ਗਈ ਹੈ ਬਲੈਕ ਬਿਊਟੀ ਹੈ ਸੇਮ ਪ੍ਰਿੰਟ ਵਿੱਚ ਮਾਸ਼ਾਅੱਲਾ ਜੀ ਕਾਲੇ ਥਣ ਲੱਗੇ ਨੇ ਬਾਈ ਇੱਥੇ ਜ਼ਰਾ ਸਿੱਧੀ ਕਰਨੀ ਹੈ ਜੀ ਭਾਈ ਇਸ਼ਫਾਕ ਕਿੰਨਵਾਂ ਸੋਇਆ ਜੀ ਇਹਦਾ ਪਿੱਛੇ ਦੇ ਬੱਚਾ ਵੇ ਤੇ ਬੱਚਾ ਮਾਸ਼ਾਅੱਲਾ ਜੀ ਚੰਗਾ ਖੂਬਸੂਰਤ ਬੱਚੇ ਦਾ ਪ੍ਰਿੰਟ ਵੀ ਦੋਸਤਾਂ ਵੇਖ ਲੈਣਾ ਵੇ ਕਿਦੋਂ ਦੀ ਸੂਈ ਹੈ ਨਾੜੂ ਵੀ ਸਾਹਮਣੇ ਨਜ਼ਰ ਆਉਂਦਾ ਪਿਆ ਸੋਹਣਾ ਮਾਸ਼ਾਅੱਲਾ ਜੀ ਹੁਸਨ ਕਾਫੀ ਹੈ ਕਾਬੂ ਤੇ ਹੁਣ ਵੀ ਨੀ ਹੁੰਦਾ ਰੇਸ ਨੇ ਤੁਹਾਡੇ ਨਾਲ ਵੀ ਲਾ ਲਈ ਅੱਲਾ ਜਾਣਦਾ ਜਦੋਂ ਸੂਈ ਤੇ ਅਸੀਂ ਹੈਰਾਨ ਹੋ ਗਿਆ ਸਾਡੇ ਜਿਹੜਾ ਮਹੀਨੇ 15-20 ਦਿਨ ਬੱਚੇ ਨੂੰ ਉਹਨਾਂ ਨੇ ਉੱਚਾ ਠੀਕ ਹੈ ਬਾਈ ਲਿਆਸ ਫੜੋ ਹੁਣ ਜਾਣੂ ਕਰ ਆ ਵੇਖੋ ਨਾੜੂ ਵੀ ਨਾਲ ਦੇ ਨਾੜੂ ਨਾਲ ਮੈਂ ਦੱਸਿਆ ਕਿਦੋਂ ਦੀ ਸੂਈ ਹੈ ਨਸਲ ਕੀ ਜੱਟ ਸਾਹਿਬ ਦੀ ਭਾਈ ਫਿਰਾਜ਼ ਇਹ ਨਾ ਫਰੀਜ਼ਨ ਤੇ ਸਾਈਵਾਲ ਚ ਕਰਾਸ ਐ ਨਹੀਂ ਜਰਸੀ ਸਾਈਵਾਲ ਚ ਕਰਾਸ ਜ਼ਿਆਦਾ ਜਰਸੀ ਏ ਤੇ ਕੋਈ ਵਿੱਚ ਸਾਈਵਾਲ ਦਾ ਟੱਚ ਏ ਧੁੰਨੀ ਵੀ ਦੋਸਤਾਂ ਵੇਖਣੀ ਏ ਕੋਈ ਵੱਡਾ ਧੁੰਨ ਨਹੀਂ ਧੁੰਨੀ ਏ ਛੋਟੀ ਉਹ ਸਾਈਵਾਲ ਚ ਕਰਾਸ ਆ ਗਈ ਨਾ ਭਾਈ ਫਿਰਾਜ਼ ਜੀ ਬਿਹਤਰ ਹੋ ਗਿਆ 9 ਤੋਂ 10 ਕਿਲੋ ਬੋਲਾ ਵੇ ਭਾਈ ਲਿਆ ਉਧਰ ਪਿੱਛੇ ਦੇ ਬੱਚਾ ਮਾਸ਼ਾਅੱਲਾ ਜੀ ਦੋਵੇਂ ਚੀਜ਼ਾਂ ਖੂਬਸੂਰਤ ਨੇ ਵੈਡ ਬਲੈਕ ਪ੍ਰਿੰਟ ਵਿੱਚ ਮਾਸ਼ਾਅੱਲਾ ਜੀ ਪਿਆਰ ਨਾਲ ਠੀਕ ਭਾਈ ਲੈ ਚਲੋ ਜੀ ਸ਼ੌਂਕਰਾ ਭਰਾ ਨੂੰ ਮੈਂ ਬੈੜੀ ਦੇਣਾ ਨਾ ਆਈਏ ਬੈੜੀ ਮੇਰੀ ਇਹੋ ਬੈੜੀ ਜਿਹੜੀ ਨਾ ਭਾਈ ਮਰਾਂ ਲੈ ਚਲੋ ਉਹ ਅਸਲ 7-8 ਦਿਨਾਂ ਮੈਲਾ ਸੁੱਟ ਕੇ ਵੇਖੇ ਬੈੜੀ ਜਿਹੜਾ ਨਾ ਲੇਵਾ ਕਿਵੇਂ ਕਰਦੀ ਜੀ ਬਿਹਤਰ ਹੋ ਗਿਆ ਆਓ ਜੀ ਜੱਟ ਸਾਹਿਬ ਲਾਓ ਜੀ ਰੇਟ ਦਾ ਵੀ ਰਾਤ ਮੈਂ ਇਧਰ ਦਾ ਬੱਚਾ ਵਾਹ ਆ ਮਾਸ਼ਾਅੱਲਾ ਜੀ ਜਾ ਵੀ ਦੋਸਤਾਂ ਨੇ ਲਬਾਈ ਵੇਖਿਓ ਬੱਚੇ ਦੀ ਤਿੰਨਾਂ ਦਿਨਾਂ ਦਾ ਜੀ ਦਿਨਾਂ ਦਾ ਰਾਵਲ ਪਿੰਡੀ ਵਾਲੇ ਨਾ ਰਾਵਲ ਪਿੰਡੀ ਵਾਲੇ ਸਰਗੋਦੇ ਵਾਲੇ ਬੱਚੇ ਦਿਣਵਾਉਂਦੇ ਨੇ ਭਰਾ ਠੀਕ ਹੈ ਉਹ ਨਾ ਉਸ ਨਸਲ ਦਾ ਬੱਚਾ ਹੋ ਸਕਦਾ ਫਿਰ ਬੈਡ ਉਧਰ ਹੀ ਸੇਲ ਹੋਈਏ ਤੁਹਾਡੀ ਤੇਰੀ ਭਰਾ ਗਿਆ ਨਹੀਂ ਕਰੀ ਰੋਣ ਵਾਹ ਬੱਚੇ ਆ ਚੈੱਕ ਕਰੋ ਮਾਸ਼ਾਅੱਲਾ ਜੀ ਆ ਵੀ ਤੈਨੂੰ ਕਰਾ ਦੇ ਆ ਵੇਖੋ ਮੋਨਾ ਪਿਓਰ ਤੇ ਬੁੱਧੀ ਵੇਖ ਇਹਦੀ ਕਿੰਨੀ ਹੈ ਹੂੰ ਤੋਰੋ ਭਾਈ ਕੀ ਕੀਮਤ ਹੈ ਜੱਟ ਸਾਹਿਬ ਦੀ ਕੀਮਤ ਤੇ ਭਾਈ ਫਰਿਆਦ ਮੇਰੇ ਜਿਹੜਾ ਨਾ ਅੱਜ ਭਰਾ ਦੇ ਵੇਖਣੇ ਅਸੀਂ ਕੀਮਤ ਲਾਉਂਦੇ ਫਿਰ ਮਜ਼ਾਕ ਕਰਦੇ ਨੇ ਫਿਰ ਹੂੰ ਥੜਥਲੀ ਮੱਚੇ ਦੀ ਇੱਕ ਦਫਾ ਇਸ ਪਿੱਛੇ ਵੀ ਭਰਾਉਣ ਪਤਾ ਜੀ ਬਿਹਤਰ ਹੋ ਗਿਆ ਅੱਗੇ ਬਾਈ ਲਿਆਓ ਜੀ ਨੰਬਰ 47 ਚੰਗੀ ਮਾਸ਼ਾਅੱਲਾ ਜੀ ਬਾਡੀ ਸਕੋਰ ਬੜਾ ਵੇ ਪੁੱਠਾ ਵੀ ਦੋਸਤਾਂ ਵੇਖਣਾ ਵੱਡੀ ਜਸਾਮਤ ਤੇ ਮਾਸ਼ਾਅੱਲਾ ਜੀ ਥਣ ਵੀ ਸੋਹਣੇ ਲੱਗੇ ਨੇ ਨੰਬਰ ਆ ਗਈ 7 ਤੇ ਸਵਾ ਤੀਸਰਾ ਸੋਹਣਾ ਜੱਟ ਸਾਹਿਬ ਦਿਨ ਕਿੰਨੇ ਕੁ ਲੈਂਦੀ ਹੈ ਬਈ ਕੈਮਰੇ ਤੋਂ ਡਰਦੀ ਨਾ ਬਹੁਤਾ ਤੰਗ ਕਰਿਆ ਕਰੋ ਜਾਨਵਰ ਨੂੰ ਐ ਚੈੱਕ ਕਰੋ ਕੋਈ ਐ ਮਾਸ਼ਾਅੱਲਾ ਜੀ
कैमरे च मुकम्मल नजर आंदी है भाई। सुबह तीसरा सुन है भाई, चेहरा भी सामने करियो जी। ठीक है माशाल्लाह जी। की नसल है जट साहब जी? भरा दे आखन के दूजा, लेकिन नहीं दो सौ ही तीजा सुना है। हां जी बॉडी स्कोर है जी हो जा, यानी जिसमत रख दी जिसम पुंजे है में चंगा थण वदर माशाल्लाह। दूध 15 16 किलो खंगा नहीं दे लगे लाने मेरे को। टोरो भाई जान ले चलो भाई इमरान। की नसल है जट साहब जी? ਭਾਈ ਫਰਾ ਜਿਹੜੇ ਮੇਰੇ ਭਰਾ ਨਹੀਂ ਆ ਬਜ਼ੁਰਗ ਨੂੰ ਚੰਗੀ ਲੱਗੇ ਨਾ ਤੇ 2,60,000 ਵੀ ਦੇ ਦਾਂਗੇ। 2,60,000 ਜੀ ਜ਼ਿੰਦਾਬਾਦ ਜੱਟ ਸਾਹਿਬ, ਕੀ ਬਾਤ ਹੈ ਮਾਸ਼ਾਅੱਲਾ ਜੀ। ਨੰਬਰ ਮੱਝ ਤੇ ਗਾਂ ਦੀ ਗਾਂ ਗਾਂ ਦੀ ਗਾਂ ਵੇ ਮੱਝ ਦੀ ਮੱਝ ਏ ਕ੍ਰਾਸ ਬਰੀਡ ਮਜ਼ਬੂਤ ਕ੍ਰਾਸ ਏ। ਗਰਮੀਆਂ ਚ ਵੀ ਗਰਮੀ ਦਾ ਹੌਲ ਪਾਰ ਨਹੀਂ ਹੋਇਆ, ਦੁੱਧ ਫੈਟ ਵਾਲਾ ਹੋਇਆ। ਕੀਮਤ 2,60 ਇਸ ਵੀਡੀਓ ਦਾ ਰੇਟ। ਠੀਕ ਹੈ ਗੱਬਣੇ ਅੱਜ ਦਾ ਰੇਟ ਹੈ ਜੀ। ਅੱਗੇ ਆ ਗਈ ਜੀ ਨੰਬਰ 8 ਤੇ ਆ ਗਈ ਹੈ ਵੀ ਗੱਬਣੇ ਜੀ, ਕੱਚੀ ਹਲੇ ਕਾਫੀ। ਭਾਈ ਫਰਾਜ਼ ਤੋਂ ਟੋਰੋ ਭਾਈ ਜਾਨ ਜੀ ਜੱਟ ਸਾਹਿਬ, ਭਾਈ ਫਰਾਜ਼ ਕਰਾ ਸ਼ੌਂਕ ਭਰਾਵਾਂ ਨੂੰ ਕਿੰਨਵਾ ਸੁਆ ਨੇ ਸੁਣਾ ਬੋਲਣ ਬੋਲੀ ਕਿਸੇ ਹੋਰ ਭਰਾ ਹੁੰਦੀ ਨਾ। ਤੇ ਇਹ ਵੜੀ ਹੱਠਾਂ ਦਾ ਸਦਣਾ ਬਾਹਰ ਪਾਣੀ ਸੀ, ਲੇਕਿਨ ਨਹੀਂ ਆਹ ਕੱਚੀਆਂ ਨੇ ਜਿਹੜੇ ਕੱਚੇ ਮੁੱਲ ਪਾਵਾਂ। ਕੋਈ ਨਹੀਂ ਰੇਟ ਵੀ ਉਹਲੇ ਹਿਸਾਬ ਨਾਲ ਸੋਹਣੇ ਰੇਟ ਨੇ ਮਾਸ਼ਾਅੱਲਾ ਜੀ। ਸੁਆ ਕਿੰਨਵਾ ਸੁਣਾ ਨੇ ਬਾਈ ਖਿਲਾ ਰਹੇ ਉੱਥੇ ਭਾਈ ਫਰਾਜ਼? ਦੂਸਰਾ ਸੁਆ ਜੇ ਸੁਆ ਦੂਸਰਾ ਸੁਣਾ। ਦਿਨ ਕਿੰਨੇ ਕਿ ਲੈਂਦੀ ਹੈ ਬਈ? ਦਿਨ ਵੀ ਰੋ 8-10 ਲੈ ਜਾਣੇ ਨੇ। ਇਹ ਵੀ ਤਕਰੀਬਨ 10 ਕਿ ਦਿਨ ਲੈਂਦੀ ਹੈ ਬਈ ਨੰਬਰ 8 ਦੀ ਕੱਚਮ ਕੱਚੀ ਬਈ ਭਰਾ ਵੇਂਦੇ ਨੇ ਕਿ ਸਵਾਰੀ ਕਰਨਾ ਕੀ ਹੈ ਸਾਰਾ ਭਰਾਵਾਂ ਨੂੰ ਪਤਾ। ਠੀਕ ਹੈ ਕੀ ਨਸਲ ਜੀ ਦੀ? मसला कोई नहीं ਭਾਈ ਲਾਓ ਤੁਸੀਂ ਅੱਗੇ ਨੰਬਰ 9 ਵਾਲੀ ਮੇਰੇ ਭਰਾ ਨੂੰ ਤੇ ਬਜ਼ੁਰਗ ਚੋਂ ਚੰਗੀ ਲੱਗਣਾ ਭਾਈ ਫਰਾਜ਼ ਕਰਾ ਸ਼ੌਂਕ ਭਰਾਵਾਂ ਨੂੰ ਰੰਗ ਦੋ ਸਣ ਵੇਖੋ ਤੇ ਨਸਲ ਭਰਾ ਚਾ ਕਰਨਗੇ। ਨਸਲ ਬੜੀ ਹੈ ਮਾਸ਼ਾਅੱਲਾ ਜੀ ਭਾਈ ਫਰਾਜ਼। ਜਿਹੜੇ ਮੇਰੇ ਭਰਾ ਨੇ ਬਜ਼ੁਰਗ ਨੂੰ ਕੀ ਚੰਗੀ ਨਾ 2,55,000 ਦੀ ਵੜੀ ਦੇ 2,55,000 ਕੀ ਵੜ ਭਾਈ ਫਰਾਜ਼? ਠੀਕ ਹੈ ਨੰਬਰ 8 ਤੇ ਚੈੱਕ ਕਰਾਈਏ 2,55 ਤੇ ਸਿੱਧਾ ਸਿੱਧਾ ਭਾਈ ਸ਼ਫਾਕ ਤੁਹਾਨੂੰ ਕਹਿੰਦ ਤੇ ਦਿਲ ਤੇ ਨਹੀਂ ਕਰਦਾ, ਰੇਟ ਅੱਗੇ ਚੰਗੇ ਹੁੰਦੇ ਨੇ। ਸਿੱਧਾ ਸਿੱਧਾ 2,50 ਕਰ ਚੋ ਜਾਨ ਪਹਿਲੇ ਜਾਏ ਪਾਣੀ ਜਾ 2,50 ਕਰ ਲੋ। 2,50 ਹੋ ਗਿਆ ਮਾਸ਼ਾਅੱਲਾ ਜੀ। ਠੀਕ ਹੈ ਅੱਗੇ ਭਾਈ ਲਿਆਓ ਜੀ ਵੀਡੀਓ ਦੇ ਅਗਲੀ ਵੀਡੀਓ ਤੇ ਨਹੀਂ ਹੋ ਲਗਾ ਬਲ ਤੇ ਕਰਮਣੀ ਹੋ ਜੀ ਵਿਕ ਜਾਂਦੀ ਅੱਗੇ ਭਾਈ ਲਿਆਓ ਜੀ ਨੰਬਰ 9 ਵਾਲੀ ਅੱਗੇ ਆ ਗਈ ਮਾਸ਼ਾਅੱਲਾ ਜੀ ਨੰਬਰ 9 ਤੇ ਆ ਗਈ ਹੈ। ਜੱਟ ਸਾਹਿਬ ਕਿੰਨਵਾਂ ਸੁਆ ਸੂਈ ਹੈ ਜੀ? ਭਾਈ ਫਰਾਜ਼ ਦੂਸਰਾ ਸੁਆ। ਸੁਆ ਦੂਸਰਾ ਸੂਈ ਹੈ ਕਿਦੋਂ ਦੀ ਸੂਈ ਹੈ? ਸਾਬੇ ਨੂੰ ਅੱਜ ਤੀਸਰਾ ਦਿਨ ਜੇ ਬੋਲੇ ਤੇ ਵੇ ਸੁਆ ਦੂਸਰਾ ਵੇ ਨੰਬਰ ਆ ਗਈ 9 ਤੇ ਖਲਾਰ ਭਾਈ ਜੀ ਜੇ ਤੇ ਨਾੜੋ ਬਾਹਰ ਪਿੱਛੇ ਵੱਛੀ ਮਾਸ਼ਾਅੱਲਾ ਜੀ ਵੱਛੀ ਦੇ ਥਣਾ ਤੇ ਐਵੇਂ ਝਾਤੀ ਪਈ ਹੈ, ਲੱਗਦਾ ਥਣ ਸੋਹਣੇ ਨੇ ਵੱਛੀ ਦੇ। ਹਾਂ ਲਿਆਸ ਲੱਗਦਾ ਚੈੱਕ ਕਰਾਏ ਦਾ सुबह दूसरा वे अभी क्रॉस ब्रीड है, दोस्तों वेखने ने पिछे दे बच्ची है करम वाली दो ही ने। बोला किन्ना भाई शफाक दे कोल? ਭਾਈ ਫਰਾਜ਼ ਬੱਚੇ ਸਮੇਤ ਦੁੱਧ ਕੋਈ 11 ਕਿਲੋ ਵੇ 10 ਤੋਂ 11 ਕਿਲੋ ਦੁਆ 10 ਕਿਲੋ ਦੀ ਗਰੰਟੀ ਆ ਵੇ 10 ਕਿਲੋ ਦੀ ਪੱਕੀ ਗਰੰਟੀ। ਠੀਕ ਹੈ ਲਿਆਓ ਭਾਈ ਜਾਨ ਪਿੱਛੇ ਦੇ ਬੱਚੀ ਮਾਸ਼ਾਅੱਲਾ ਜੀ ਨਸਲ ਕੀ ਜੇ ਦੀ? ਵੇਖੋ ਤੀਸਰਾ ਦਿਨ ਨਾੜੋ ਨਾਲ ਮਰ ਬੱਚੀ ਹੈ ਜੀ ਜੀ ਤੇ ਕਰਾ ਸ਼ੌਂਕ ਭਰਾਉਣ ਮੈਂ ਚੈੱਕ ਕਰਾਣਾ ਤੁਸੀਂ ਟੋਰ ਭਾਈ ਵਾਲੇ ਚੋਲਾ ਸਾਨੇ ਥਲੋ ਲੇਵਾੜਾ ਨਾ ਨਮੋਚੜਾ ਲਾਇਆ ਹੋ ਜੀ ਗਾਈਆਂ ਲੈ ਭਾਈ ਟੋਰੋ ਜਰਾ ਸਿੱਧੀ ਕਰੋ ਨਾ ਉੱਤੇ ਸਾਈਵਾਲ ਤੇ ਚੁਲਸਤਾਨੀ ਕ੍ਰਾਸ ਪਿੱਛੇ ਦੇ ਬੱਚੀ ਕਰਮ ਵਾਲੀਆਂ ਦੋ ਹੀ ਨੇ। ਬੋਲੇ ਦੇ ਵਿੱਚ 10 ਕਿਲੋ ਬੋਲੇ ਦੀ ਗਰੰਟੀ ਹੈ, ਕਦ ਵੀ ਚੰਗਾ ਥਣ ਸੋਹਣੇ ਮੁੱਠੀ ਲੱਗੇ ਨੇ ਜੀ। ਜੱਟ ਸਾਹਿਬ ਕੀ ਰੇਟ ਹੈ ਜੀ ਵੈੜ ਨੰਬਰ 9 ਦਾ? ਭਾਈ ਫਰਾ ਜਿਹੜੇ ਮੇਰੇ ਭਰਾ ਨੇ ਬਜ਼ੁਰਗ ਨੂੰ ਚੰਗੀ ਲੱਗੇ ਨਾ ਜੀ 1,95,000 ਵੜੀ ਦੇ ਦਾਂਗੇ। 1,95,000 1,90,000 ਕਰ ਛੜੋ ਭਾਈ ਜੀ ਜ਼ਿੰਦਾਬਾਦ ਮਾਸ਼ਾਅੱਲਾ ਜੀ ਪਿੱਛੇ ਬੱਚੀ ਕਰਮ। ਠੀਕ ਹੈ 1,90,000 ਅੱਗੇ ਭਾਈ ਲਿਆਓ ਜੀ ਨੰਬਰ 10 ਵਾਲੀ ਅੱਗੇ ਆ ਗਈ ਮਾਸ਼ਾਅੱਲਾ ਜੀ ਨੰਬਰ 10 ਤੇ ਆ ਗਈ। ਖਾਂਗੜ ਵੀ ਹੈ ਨੇ ਦੋਸਤਾਂ ਨੂੰ ਵੀ ਚੈੱਕ ਕਰਾਨੇ ਆ, ਇਹ ਚੈੱਕ ਕਰੋ ਮਾਸ਼ਾਅੱਲਾ ਜੀ ਭਾਈ ਇੱਥੇ ਜ਼ਰਾ ਸਿੱਧੀ ਕਰਕੇ ਖਿਲਾਰਨੀ ਹੈ ਜਰਸੀ ਕ੍ਰਾਸ ਜੀ ਭਾਈ ਫਰਾ ਭਾਈ ਇੱਥੇ ਖਿਲਾਰਿਓ ਜ਼ਰਾ, ਇਹ ਚੈੱਕ ਕਰੋ ਜੀ ਜਰਸੀ ਦੀ ਹਾਈਟ ਪੂਰੀ ਹੁੰਦੀ ਹੈ, ਰਵੇਲ ਦੀ ਕਾਫੀ ਹੈ ਵੀ ਸਿਹਤਮੰਦ ਹੈ। ਜਾ ਕੀ ਪਿੱਛੇ ਗੋਲ ਮਟੋਲੇ ਪਿੱਛੇ ਤੇ ਬੱਚਾ ਮਾਸ਼ਾਅੱਲਾ ਜੀ ਕਿੰਨਵਾ ਸੁਆ ਤੇ ਜੱਟ ਸਾਹਿਬ ਕਿਦੋਂ ਦੀ ਸੂਈ ਹੈ? ਭਾਈ ਫਰਾ ਦੇ ਨਕ ਤੇ ਬਣ ਮੈਂ 10 ਤੋਂ 11 ਦਿਨ ਹੁੰਦੇ ਨੇ। 10 ਤੋਂ 11 ਦਿਨ ਹੋ ਗਏ ਨੇ
सुबह दूसरा वे पिछे दे बच्चा माशाल्लाह जी शराफत पूरी थान सोना मुठी है पावा भाई जा किधर हो दूध किन्ना दे कोल दस का जसामत पुरी जी ना बहुत ही वड्डी है छोटा है खांगड़े खांगड़े तो पूरी नस्ली खांगड़े है भी सेहतमंद है झुंगी है माशाल्लाह जी चेहरा भी दोस्तों वेखना वे सोने थन लगे ने की नस्ल है जट साहब दी ला चलो भाई जर्सी चोलस्तानी क्रास है माशाल्लाह जी दुध किन्ना दे कोल ते सुवा किन्ना सोई साहब 6 किलो दा लेकिन 5 किलो दी गारंटी होएगी 5 किलो दुध दी गारंटी होएगी है 6 किलो वे आओ सण जंगा ला वेल देखो भरावा शौक कराओ महीने डेढ़ दी बनी है ओ भी भाई फिर गारंटी देनी भरावा ने नसीब ने ठीक है खुशबाद रखे बजुर्ग बहादुरां ने ये माल खरीद दिंदे सी अज बहादुरां ने कोई बहादुर नहीं खरीदते ने तो दो तीन साल तो तुरने पे हैं ये भी भरावान पता है जो माल ना विकर भी रहा अगली बार अब सवार सवार वीडियो पाने अगली सवार वीडियो क्यों पाई बिल्कुल तो इन्होंने भरावान वेखने वाले भरावान बजुर्गों जो सपोर्ट करते हैं असं इन्ने जोगे नहीं जिन्हें जिस काबिल इन्होंने भरावान ने बजुर्गों किया तो सरूट इन्होंने भरावान माल खरीदने वाले ना खरीदने वाले जी डॉक्टर साहब बहुत शुक्रिया इजाजत चाहते हैं अल्लाह हाफिज़।